स्वागत है पीडीसी न्यूज विस्तार दर्शकों का। मैं हरप्रीत सिंह। अक्सर तुम मैं देखते हो गर्मा गर्म बहसा के सियासी बहस के किसी सोशल मुद्दे पर बहस के अज थोड़ा जहा पैटर्न असी चेंज करने की गल सोची है क्योंकि पंजाबियों के सुभा के मिलती जुलती हल्की फुल्की विचार चर्चा लैके थोड़े सामने हाजिर हुए हैं। अक्सर ही पंजाबी कहा जाता है कि आओ बैठो पीओ पानी, यह त्रै वस्तु मुल ना आनी है क्योंकि पंजाबियों का सुभा एवें कि जिहड़ा बाहरों भी कोई आता उन्होंने कहने पहले बह जा पानी पी लै उस बाद गल दस भी कहानी की है क्योंकि आम साडी पंजाबियों की नेचर हैगी है। अजिही एक हल्की फुल्की जी फिल्म आ रही है, नवी फिल्म आ रही है, उस बारे अज चर्चा करेंगे जिसका नाम भी पंजाबियों के सुभा दे नाल रख्या गया है, खाओ पीओ ऐश करो। खाओ पीओ ऐश करो क्यों रख्या गया इस बारे भी चर्चा करेंगे। और आम तौर पर पंजाबी गायकों के लिए अजकल एक मिणा भी जरूर वजदा है कि पंजाबी गायक ने जिहड़े या पंजाबी गीतकार ने जिहड़े वो यूथ नूं विगाड़ रहे ने, वो नशियां दी गल करदे ने, वो औरत दे तिरस्कार दी गल करदे ने। पर अज इस चर्चा दे विच दो अजिहे फनकार, दो अजिहे गायक तुहानूं मिलावांगे जिन्हां ने ना कदे औरत दे तिरस्कार की गल की है, ना कदे नशियां की गल की है, फिर भी उन्होंने सुनने वाले बथेरे ने, फिर भी जदों उन्हां दे शो लगदे ने तां टिकटां हत्थों हत्थ विकदियां ने हॉट केक सेलिंग की तरह। यह भी कहा जाता है कि जो लोग देखना पसंद करते हैं गायक भी उही लैके आते हैं, उही माल परोसते हैं। पर जेकर यह भी गल हैगी है जे माल तुसी चंगा परोसोगे तो खरीदार बड़े ने दुनिया दे विच बैठे ने। अजिहे दो गायक साडे विचकार मौजूद ने जिहड़े एक सब तो प्रतख उदाहरण ने कि एक चंगी साफ सुथरी गायकी भी जे तुसी लैके आते हो तो वो खरीदार बहुत ने, देखने वाले बहुत ने। साडे नाल वो फनकार भी मौजूद ने, साडे नाल एक खास डायरैक्टर भी मौजूद ने जिन्होंने पंजाबी फिल्म इंडस्ट्री दे विच नामना खटिया, बहुत सारिया हिट मूवीज़ दित्तियां और ये मूवी भी उन्होंने खाते दे विच ही जाती है। साडे नाल तीन खास मेहमान ने, सब तो पहले जान पछाण कराने फिर चर्चा तोड़ते हैं। क्षितिज चौधरी जी जो डायरैक्टर ने इस मूवी के, बहुत बहुत स्वागत है क्षितिज जी तुहाडा। थैंक यू जी। साडे नाल मौजूद ने तरसेम जसड़ जी, मशहूर पंजाबी गायक ते हुण असीं कलाकार भी कहांगे नाल नाल इन्हां नूं, और रणजीत बावा जी मशहूर पंजाबी एक्टर ते गायक, बहुत बहुत स्वागत है जी तुहाडे तिन्नां दा। मैं अक्सर विचार तकरार करदा हुंदा जी, सियासी लीडरां नाल बैठ के विचार तकरार करदा हुंदा ते अक्सर मेरे ज़हन दे विच जरूर आउंदा है कि जदों थोनू देखदा मेरे विचार चर्चा दे विच जिन्ने भी सियासतदान आउंदे आ उह कहिंदे जी जे अज समाज विगड़ रिहा, अज साडा यूथ विगड़ रिहा तो उसका सब तो वड्डा कारण गायक है। वो मेहना गायक नूं जरूर मारते हैं पर वो उन्हां गायकां दी गल नहीं करते कि जिहड़े सेध देण वाले गायक भी हुंदे ने, वो गायक जिहड़े पंजाबी मां बोली की गल करते हैं, वो गायक जिहड़े सभ्याचार की गल करते हैं। मैं उन्हां बारे ते चर्चा जरूर करांगा पर सब तो पहला मैं डायरैक्टर साहब तो शुरुआत करते हैं, इस फिल्म की शुरुआत करते हैं। मैंने तो सब तो पहले नाम बड़ा कैची लग्या, खाओ पीओ ऐश करो, जिहड़ा पंजाबियों के सुभा दे नाल मैच करता है। इस नाम तो ही शुरू करते हैं, नाम किवें तुसीं सिलेक्ट कीता जी? बस जी फिल्म की स्टोरी नाल थोड़ा जिहा मैच करता सीगा, स्टायर सीगा इह कि एक बंदा किस तरह एक कोई न्यूज़ देखता वड्डी कि वह किस तरह स्कैम करता, एक छोटा बंदा उस चीज़ को करना चाहता कि खा पी के मैं ऐश करूँगा, बट क्योंकि वह बेचारा वो इन्नी एजुकेशन नहीं है, जट जिमीदार मातड़ बंदा, वो सिस्टम च किवें फसदा ही जाता छोटी जी गल करके, उस उत्ते फिल्म सी जिहदे उत्ते असीं एक स्टायर खेडिया। अच्छा अक्सर क्षितिज जी एक ना असीं पंजाबी सिनेमे दे विच देख रहे हैं कि सब्जेक्ट्स की बड़ी घाट है, जो तुसी कोई मूवी बनाते हो तो वह इदा लग जाता कि रिपीटेशन हो रही है। इहदा जिहड़ा सब्जेक्ट है यह बड़ा डिफरेंट है, मतलब मैनू नहीं लगता कि पंजाबी मूवीज़ के अज तक इस सब्जेक्ट को छेड़िया गया। हालांकि इस प्रोमो के विचों यह झलक जरूर नजर आती है, ज्यादा डिटेल च हजे मूवी देखांगे तां ही पता लगेगा। मैं टाइटल बारे नहीं ज्यादा बोल सकिया। यह सब्जेक्ट तुसी किवें तुहाडे ज़हन दे विच आया? मैं ना सर जिवें हुण तुसीं शुरू तो गल कर रहे सीगे वी दोनों की गायकी बारे भी दस रहे सीगे ना, कोई सोशल मैसेज हुंदा, मैं हमेशा एज डायरैक्टर ट्राई की है कि मेरिया फिल्मों के कोई ना कोई सोशल मैसेज देिए, एक मेकर का समाज के प्रति यह भी एक फर्ज बनता है कि जो चंगी सीख कोई दे सकते हैं तो देिए। जिवें माँ बोली दे उत्ते असीं फिल्म की सी उड़ैड़ा भाजी नाल ही की सी, फिर नशियां के खिलाफ एक फिल्म सीगी ਭਾਜੀ ਨਾਲ ਕੀਤੀ ਸੀ ਮੈਂ ਰਣਜੀਤ ਭਾਜੀ ਨਾਲ, ਹੁਣ ਤੁਸੀਂ ਦੋਵਾਂ ਨੂੰ ਹੀ ਲੈ ਲਿਆ, ਹੁਣ ਦੋਨਾਂ ਨੂੰ ਲੈ ਲਿਆ। ਇਹ ਵੀ ਇੱਕ ਸੋਸ਼ਲ ਇਸ਼ੂ ਦੇ ਉੱਤੇ ਹੀ ਸਟਾਇਰ ਹੈ, ਉਸ ਤੋਂ ਪਹਿਲੇ ਅਸੀਂ ਵਹਿਮਾ ਪਰਮਾ ਦੀ ਇੱਕ ਫਿਲਮ ਕੀਤੀ ਸੀਗੀ ਅਤੇ ਕਿਉਂਕਿ ਇਹਨਾਂ ਦੇ ਜਿਹੜੇ ਮੈਸੇਜ ਨੇ ਜਿਵੇਂ ਗਾਣਿਆਂ 'ਚ ਵਧੀਆ ਮੈਸੇਜ ਦੇ ਕੇ ਕਮਾਲ ਹੈ ਨਾ ਕਨਵਿੰਸ ਕਰਦੇ ਨੇ, ਤਾਂ ਮੇਰੇ ਵੀ ਜਿਹੜੇ ਡਾਇਲੋਗ ਜਾਂ ਮੇਰੀ ਸਟੋਰੀ ਹੈ ਮੈਨੂੰ ਵੀ ਕੋਈ ਇੱਦਾਂ ਦੇ ਕਲਾਕਾਰ ਚਾਹੀਦੇ ਨੇ ਜਿਨ੍ਹਾਂ ਨੂੰ ਲੋਕ ਅਕਸੈਪਟ ਕਰਨ ਕਿ ਜੇ ਇਹਨਾਂ ਦੇ ਮੂੰਹ ਤੋਂ ਕੋਈ ਗੱਲ ਜਾ ਰਹੀ ਹੈ ਤਾਂ ਮੈਨੇ ਰੱਖਦੀ ਹੋਊਗੀ। ਬਿਲਕੁਲ ਠੀਕ ਹੈ, ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਅਕਸਰ ਇਹ ਕਹਿੰਦੇ ਆ ਕਿ ਜਿਹੜੇ ਅਦਾਕਾਰ ਕਲਾਕਾਰ ਹੁੰਦੇ ਨੇ ਸਮਾਜ ਦਾ ਸ਼ੀਸ਼ਾ ਹੁੰਦੇ ਨੇ, ਜੋ ਮੈਂ ਗੱਲ ਕਹਿ ਰਹੀ ਹਾਂ ਤੁਸੀਂ ਗੱਲ ਕਹਿ ਰਹੇ ਹੋ ਉਹ ਦੂਰ ਤੱਕ ਨਹੀਂ ਜਾਂਦੀ, ਜਦੋਂ ਇਹਨਾਂ ਕਲਾਕਾਰਾਂ ਦੇ ਮੂੰਹੋਂ ਗੱਲ ਨਿਕਲਦੀ ਹੈ ਤਾਂ ਜਦੋਂ ਜ਼ਿੰਦਗੀ ਦੇ ਵਿੱਚ ਢਾਲ ਕੇ ਉਹ ਗੱਲ ਕਹਿੰਦੇ ਨੇ ਤਾਂ ਉਹ ਬੜੀ ਦੂਰ ਤੱਕ ਜਾਂਦੀ ਹੈ। ਬਾਬਾ ਸਾਹਿਬ ਤੋਂ ਸ਼ੁਰੂਆਤ ਕਰਦੇ ਹਾਂ, ਬਾਬਾ ਸਾਹਿਬ
बड़ी वधिया गायकी होंदी है सलूट है थोनू क्योंकि इस कहते हैं कि चलदियां हवावां दे विच लोक हवावां दे वेग दे विच तुरदे जांदे ने बड़ा सौखा होंदा इह तेज हवावां दे वेग दे विच उल्टी दिशा दे विच वहना बड़ा औखा है हाल ही दे विच जो पंजाब दे विच होया मंदभागा होया उतों बहुत कुछ सीखण की जरूरत भी हैगी है सानू भी सीखण की जरूरत है साडे समाज नू भी वेखण वालेयां नू भी सुणन वालेयां नू भी की मैसेज देना चाहुंदे इह मूवी दे राही कोई मैसेज निकलता है इदां दा देखो पहली गल तो यह कि मिलना तो दुनिया से हर बंदा ही अपनी जगह सियाणा आ अपनी जगह इन्नी क समझ रखता कि माड़ा चंगा जो हर बंदे नू अपने चंगे माड़े की समझ आ गई तो मिलना था कि समाज ऑटोमैटिकली सुधर जाऊगा सो ये जरूरी नहीं कि साडे समाज के दुनिया भर के चलता चंगे माड़े लोग हर जगह ही होंगे एक आर्टिस्ट मैं समझता कि कुदरत ने वक् वक् लोगों वक् वक् ड्यूटीज दित्तियां कि तुसीं की ड्यूटी करनी जिदा डॉक्टर की वक्री इंजीनियर इसे तरह एक आर्टिस्ट की ड्यूटी आ कि आर्टिस्ट अपने काम प्रति किन्ने लोगों नाल जोड़ता है किदा दे हुण असी भी अक्सर मैं ते बई जदों भी असी पिछले चार पाँच साल तो एक दूजे नाल मिलते हुण भी असी कैनेडा इकट्ठे सी एडमिंटन शो ते बई साडे तां जदों खैर साडे हम उम्र जां सानू बच्चे तां मिलदी आ पर जदों बुजुर्ग तुहानू मिलदे आ तुहाडे माँ बाप की उम्र के बंदे तुहानू मिलदे आ तुहानू प्रेज करदे आ तां उदों मैनूं लगदा कि असीं समझने आ कि साडी जिम्मेवारी जिहड़ी आ सही जगह आ असीं अपना काम कर रहे हां और सब तो वड्डी गल इह आ कि असीं भी तां इक परिवार च रहिंदे आ साडे परिवार दे विच वी माँ बाप भैण भाई सारे हैगे आ उहनां नूं वी तां उह सुनना ही पैणा आ जो असीं गाउणा आ मतलब मैनूं ऐ लगदा कि जिवें हुण तुसीं इक फिल्म बणाई आ ते फिल्म देखण जाण तो पहला एक बंदे नूं ये ना सोचना पवे मैं अपनी मां नूं लेके जा सकदा कि नहीं लेके जा सकदा मैं अपनी भैण नूं लेके जा सकदा कि नहीं लेके जा सकदा सो ओ मैनूं लगदा कि ओ चीज बहुत जरूरी है कि एक जिद्दां मैं अक्सर गल करदा कि एक फ्रेम दे विच एक आर्टिस्ट आ जांदा हुण जे किसी ने गाणा देना तां ओ इह सोच लैंदा कि रणजीत बावे दे वोकल दे हिसाब नाल आ तां जे हुण फिल्म भी बनदी आ तां फिल्म दे प्रति भी एक डायरेक्टर नूं इह पता हुंदा कि इस फ्रेम दे विच इह आर्टिस्ट आ रिहा इह बंदा आ रिहा सो मैनूं लगदा कि ओ तुहाडी एक तुसी एक सैटल हो चुके होंगे एक इंडस्ट्री के विच के बंदा इदां दा काम ही करूगा हुण भी असी भावें शो भी करिए तो बहुत सारे साडे ऐसे गाने होंगे कमर्शियल जिहड़े असी गाउंदे भी नहीं आ मैं याद आ हुण असी कैलगरी शो करदे सी तां छोटे छोटे बच्चे बई चार पाँच छे छे साल दे तां सारा शो लंघ गया तां मैनूं उह बच्चा इन्ना की सीगा मैनूं कहिंदा वी अंकल वो गाना सुना दो किन्ने गए किन्ने आए किन्ने गए और मैनूं याद भी नहीं सी क्योंकि मैं कदी गाया नहीं सी इस तो पहला ते मैं कह यार भी तू तो बड़ी वड्डी जिम्मेवारी देती मैनू हालांकि सारा शो मैं तो अपने वालों फारग हो गया सीगा मैनू सीगा कि मैं तो बड़ा निबड़ गया और फिर मैं उन्होंने सुना के भी आया और वह उन्नी देर अगे ही खड़ा रहा और उन्नी उस गाने ने माहौल चेंज करता सो मैं लगता कि वह साढ़े सारे ते डिपेंड हो सकता वो फैमिली वो माँ बाप वो पेरेंट्स ने उन्होंने लगता नहीं कदे कदे कि जो तुम जिमें जिस गाने की गल कर रहे हो भी वह गाना गाने तो बाद कुछ अजिहियां धिरां भी होणगियां जिहड़ियां उस गाने तो नाराज भी होणगियां नहीं वह चलता रहिंदा वह अक्सर साडा पिछे जो गाना मेरा की कसूर आया सी उदों भी बड़ा उहदा उहदा चल भी रही है FIR चलदी भी पई आ सो मैनूं लगता कि एक बहुत वड्डा सपोर्ट सिस्टम तुहाडे नाल खड़ा हो जांदा एक आर्टिस्ट दे नाल हाँ ये जरूर किते ना किते चीज़ां सीखण नूं मिलदियां हाँ मैनूं उस चीज़ तो बाद ये सीखण नूं मिलिया कि शायद किसी धर्म प्रति जां किसी जात प्रति जां किसी पर्टिकुलर ते नहीं तुहानूं एक टिप्पणी करनी चाहीदी सो बाकी ਤੁਸੀਂ ਜੇ ਜਿਹੜੀਆਂ ਸਮਾਜ ਦੀਆਂ ਕ੍ਰਿਤੀਆਂ ਉਹਨਾਂ ਪ੍ਰਤੀ ਗੱਲ ਕਰਦੇ ਹੋ ਉਹ ਮਿਲਦਾ ਤਾਂ ਤੁਹਾਨੂੰ ਕਰਦੇ ਰਹਿਣਾ ਚਾਹੀਦਾ ਔਰ ਉਹ ਤੁਸੀਂ ਕਰਦੇ ਹੋ ਤਾਂ ਉਹ ਜਿੱਥੇ ਤੁਹਾਨੂੰ ਇੱਕ ਵਿਰੋਧ ਕਰਨ ਵਾਲੇ ਆ ਉੱਥੇ ਸਪੋਰਟ ਸਿਸਟਮ ਵੀ ਬਹੁਤ ਵੱਡਾ ਹੈ ਇਸ ਫਿਲਮ ਬਾਰੇ ਮੈਂ ਤੁਹਾਡੇ ਤੋਂ ਦੁਬਾਰਾ ਸਵਾਲ ਲਾਂਗਾ ਮੈਂ ਤਰਸੇਮ ਬਾਈ ਹੋਰਾਂ ਤੋਂ ਇੱਕ ਰਿਐਕਸ਼ਨ ਲੈ ਲਾਂ ਤਰਸੇਮ ਜੀ ਤੁਹਾਡੀ ਜਿਹੜੀ ਪਰਸਨੈਲਿਟੀ ਵੀ ਹੈਗੀ ਹੈ ਤੁਹਾਡਾ ਗਾਣ ਦਾ ਤਰੀਕਾ ਵੀ ਹੈਗਾ ਉਹ ਫਿਲਮ ਦੇ ਵਿੱਚ ਬੜਾ ਸੂਟ ਕਰ ਰਿਹਾ ਮੈਨੂੰ ਐਂ ਲੱਗਦਾ ਕਿ ਉਹ ਕਰੈਕਟਰ ਹੀ ਤੁਹਾਡੇ ਨਾਮ 'ਤੇ ਘੜਿਆ ਹੋਇਆ ਵੀ ਇੱਦਾਂ ਦੀ ਭੋਲਾ ਭਾਲਾ ਜੇ ਇੱਕ ਕਰੈਕਟਰ ਚਾਹੀਦਾ ਜਿਹਦਾ ਇੱਕ ਚੰਟ ਜਾਂ ਦੋਸਤ ਹੈਗਾ ਜਿਹੜਾ ਕਹਿੰਦਾ ਭਾਈ ਤੈਨੂੰ ਮੈਂ ਦੇ ਕੇ ਦਵਾਵਾਂਗਾ ਕੁੜੀ ਹੋਰ ਕਿਸੇ ਨੇ ਨਹੀਂ ਦਵਾਉਣੀ ਇਹ ਜਿਹੜਾ ਕਨਸੈਪਟ ਸੀ ਨਾ ਜਦੋਂ ਅਸੀਂ ਉੜਾ ਉੜਾ ਸ਼ੂਟ ਕਰ ਰਹੇ ਸੀਗੇ ਮੈਨੂੰ ਭਾਜੀ ਨੇ ਉਦੋਂ ਸੁਣਾਇਆ ਸੀਗਾ ਤੇ ਬੇਸਿਕਲੀ ਜਿਹੜਾ ਇਹਦਾ ਪਲੋਟ ਆ ਮੂਵੀ ਦਾ ਜਿਹੜਾ ਪਲੋਟ ਆ ਉਹ ਬਹੁਤ ਡੈਪਥ ਵਾਲਾ ਤੇ ਸੀਰੀਅਸ ਆ ਪਰ ਉਹਨੂੰ ਪਰੋਇਆ ਇਦਾਂ ਗਿਆ ਜਿਵੇਂ ਜਿਹੜਾ ਮੇਰਾ ਕੈਰੈਕਟਰ ਬਿਲਕੁਲ ਆਪਣੇ ਜਿਵੇਂ ਜਿਹੜੇ ਪਿੰਡਾਂ ਵਾਲਾ ਮਾਹੌਲ ਆ ਹਨਾ ਹੁਣ ਆਪਾਂ ਸਾਰੇ ਅਸੀਂ ਪਿੰਡਾਂ 'ਚੋਂ ਹੀ ਨਿਕਲੇ ਹਾਂ ਮਤਲਬ ਸਾਰੇ ਪਿੰਡਾਂ ਵਾਲਿਆਂ ਦਾ ਆਪਣਿਆਂ ਦਾ ਸਹਿਕਾਰੀ ਬੈਂਕਾਂ ਨਾਲ ਲੈਣ ਦੇਣ ਚੱਲਦਾ ਉੱਥੇ ਹੀ ਜਾ ਕੇ ਉਹਨਾਂ ਦਾ ਸਾਰਾ ਕੁਛ ਉਹ ਕਰਜ਼ੇ ਨਿੱਕੇ ਨਿੱਕੇ ਕਰਜ਼ਿਆਂ ਨਾਲ ਘਰ ਚੱਲਦੇ ਆ ਨਿੱਕੇ ਨਿੱਕੇ ਕਰਜ਼ਿਆਂ ਨਾਲ ਸਾਰਾ ਕੁਛ ਚੱਲਦਾ ਉੱਦਾਂ ਦਾ ਹੀ ਇਹ ਬੰਦਾ ਜਿਹੜਾ ਮੇਰਾ ਕਿਰਦਾਰ ਆ ਉਹ ਭੋਲਾ ਭਾਲਾ ਹੈਗਾ ਪਰ ਇਹ ਵੀ ਮਤਲਬ ਇੰਨਾ ਭੋਲਾ ਨਹੀਂ ਹੈ ਮੇਰਾ ਇਹ 'ਚ ਕਿਰਦਾਰ ਜਿਹੜਾ ਮੈਂ ਵੀ ਥੋੜ੍ਹਾ ਜਿਹਾ ਇਹ 'ਚ ਚੁਸਤ ਦਿਖਾਇਆ ਹੋਇਆ ਵੀ ਸ਼ਰਾਰਤੀ ਹੈਗਾ ਮੈਂ ਵੀ
ਤੇ ਪਰ ਜਿਹੜਾ ਮੇਰੇ ਚਾਚੇ ਦਾ ਮੁੰਡਾ ਮਿੱਠਾ ਉਹ ਤਾਂ ਫਿਰ ਕੰਪਲੀਟਲੀ ਸ਼ਰਾਰਤੀ ਆ ਨਾ ਉਹ ਫਿਰ ਸ਼ਰਾਰਤੀ ਨੂੰ ਛੋਟੇ ਸ਼ਰਾਰਤੀ ਨੂੰ ਬੜਾ ਸ਼ਰਾਰਤੀ ਮਿਲਦਾ ਦੈਨ ਫਿਰ ਗਾਹ ਜ਼ਿਆਦਾ ਪੈਂਦਾ ਨਾ ਉਹ ਉਹੀ ਚੀਜ਼ ਆ ਚਲੋ ਫਿਰ ਅੰਤ ਦੇ ਵਿੱਚ ਫਿਰ ਲਾੜੀ ਮਿਲੀ ਕਿ ਨਹੀਂ ਮਿਲੀ ਇਹ ਦੇਖ ਕੇ ਪਤਾ ਲੱਗੂ ਪਰ ਮੈਂ ਇੰਨਾ ਜ਼ਰੂਰ ਕਹਿੰਦਾ ਵੀ ਇਹ ਹਰੇਕ ਨੂੰ ਨਾ ਆਪਾਂ ਨੂੰ ਸਾਰਿਆਂ ਨੂੰ ਇਹ ਲੱਗਣਾ ਵੀ ਯਾਰ ਇਹ ਕਹਾਣੀ ਸਾਡੀ ਉਹ ਕਹਾਣੀ ਰੀਅਲਿਸਟਿਕ ਜਿਹੀ ਗੱਲ ਆ ਤੇ ਪਰ ਇਹ ਟੌਪਿਕ ਇੱਦਾਂ ਦਾ ਇਹ ਜਿਹੜਾ ਟੌਪਿਕ ਆ ਭਾਜੀ ਜਿਹੜਾ ਇਹਦੇ ਵਿੱਚ ਮੂਵੀ ਦਾ ਜਿਹੜਾ ਟੌਪਿਕ ਆ ਉਹ ਬੇਸਿਕਲੀ ਇਹੀ ਹੈ ਵੀ ਇੱਕ ਗਰੀਬ ਬੰਦਾ ਜਿਹੜਾ ਨਾ ਕਈ ਵਾਰ ਉਹ ਨਿੱਕੀ ਜਿਹੀ ਚੀਜ਼ ਨਿੱਕਾ ਜਿਹਾ ਝੂਠ ਜਾਂ ਨਿੱਕਾ ਜਿਹਾ ਕਰਜ਼ਾ ਲੈ ਕੇ ਇੰਨੇ ਵੱਡੇ ਲੈਵਲ 'ਤੇ ਫਸ ਜਾਂਦਾ ਤਾਂ ਕਿਸੇ ਟਾਈਮ 'ਤੇ ਸੁਸਾਈਡ ਵੀ ਕਰਦੇ ਆ ਹੁਣ ਜੇ ਆਪਾਂ ਦੇਖੀਏ ਆਪਣੇ ਪੰਜਾਬ ਦੇ ਵਿੱਚ ਲਾ ਲਈਏ ਚਾਹੇ ਇੰਡੀਆ 'ਚ ਲਾ ਲਈਏ ਕਿਉਂਕਿ ਜਿਹੜਾ ਵੀ ਗਰੀਬ ਆ ਹਨਾ ਚਾਹੇ ਉਹ ਕਿਸਾਨ ਆ ਚਾਹੇ ਮਜ਼ਦੂਰ ਆ ਚਾਹੇ ਕੁਛ ਵੀ ਆ ਜੇ ਉਹ ਵਿਚਾਰਾ 1.5-2 ਲੱਖ ਪਿੱਛੇ ਇੱਕ ਬੰਦਾ ਕੋਈ ਸੁਸਾਈਡ ਕਰ ਰਿਹਾ ਦੈਟ ਮੀਨਸ ਉਹਦਾ ਕਿੰਨਾ ਪ੍ਰੈਸ਼ਰ ਹੋ ਗਿਆ ਹੋਣਾ ਕਿੰਨਾ ਉਹਦੇ ਦਿਮਾਗ 'ਤੇ ਬੋਝ ਆ ਗਿਆ ਹੋਣਾ ਹਨਾ ਉਹ ਚੀਜ਼ਾਂ ਨੇ ਪਰ ਆਪਣੇ ਜਿਹੜੇ ਜ਼ਿੰਦਾ ਦਿਲੀ ਉਹਦਾ ਸੁਭਾਅ 'ਚ ਆ ਨਾ ਆਪਾਂ ਜਿਹੜਾ ਹੱਸ ਕੇ ਰਹਿੰਦੇ ਆ ਮੈਸੇਜ ਨਿਕਲ ਸਕਦਾ ਕਿ ਯਾਰ ਐਦਾਂ ਦੀ ਕੋਈ ਟੈਨਸ਼ਨ ਆਏਗੀ ਤਾਂ ਹੋਰ ਵੀ ਵਸੀਲੇ ਬਣੇ ਆ ਬਿਲਕੁਲ ਉਹ ਚੀਜ਼ ਆ ਤੇ ਇੱਕ ਇਹੀ ਆ ਵੀ ਚਲੋ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਇਸ ਟੌਪਿਕ ਤੇ ਲਾਸਟ ਫਿਲਮ ਹੋਵੇ ਇਹ ਤੋਂ ਬਾਅਦ ਕਦੇ ਕਿਸੇ ਨੂੰ ਬਣਾਉਣ ਦੀ ਲੋੜ ਨਾ ਹੋਵੇ ਬਿਲਕੁਲ ਅੱਛਾ ਤਰਸੇਮ ਜੀ ਮੈਂ ਇੱਕ ਗੱਲ ਜਿਵੇਂ ਬਾਬਾ ਸਾਹਿਬ ਤੋਂ ਵੀ ਮੈਂ ਪੁੱਛੀ ਤੁਹਾਡੇ ਤੋਂ ਪੁੱਛਣਾ ਜਦੋਂ ਕੋਈ ਗੀਤ ਲਿਖਿਆ ਜਾਂਦਾ ਜਾਂ ਜਦੋਂ ਕੋਈ ਗੀਤ ਗਾਇਆ ਜਾਂਦਾ ਤਾਂ ਇੱਕ ਕਮਰਸ਼ੀਅਲ ਐਂਗਲ ਤਾਂ ਤੁਹਾਡੇ ਜ਼ਿਹਨ 'ਚ ਹੁੰਦਾ ਕਿ ਨਹੀਂ ਹੁੰਦਾ ਕਈ ਵਾਰੀ ਇਹ ਹੁੰਦਾ ਕਿ ਤੁਹਾਡਾ ਗਾਣਾ ਬਹੁਤ ਵਧੀਆ ਪਰ ਉਹ ਕਮਰਸ਼ੀਅਲ ਤੌਰ 'ਤੇ ਉਹ ਇੰਨਾ ਅੱਗੇ ਨਹੀਂ ਕਰ ਪਾਉਂਦਾ ਕਿਉਂਕਿ ਹਰ ਇੱਕ ਬੰਦੇ ਦੀ ਰੋਜ਼ੀ ਰੋਟੀ ਤਾਂ ਜੁੜੀ ਹੋਈ ਹੈ ਬਿਲਕੁਲ ਫਿਰ ਜਾਂ ਫਿਰ ਕੈਟੇਗਰੀ ਹੁੰਦੀ ਹੈ ਕਿ 2 ਕੁ ਕਮਰਸ਼ੀਅਲ ਗਾ ਲਓ ਕਿ 4 ਇਵੇਂ ਦੇ ਗਾਓ ਭਾਵੇਂ ਕਮਰਸ਼ੀਅਲ ਵਿਕਣ ਨਾ ਜਾਂ ਨਾ ਵਿਕਣ ਹੁਣ ਇਹ ਮਤਲਬ ਹਰੇਕ ਦਾ ਆਪਣਾ ਸੁਭਾਅ ਹੁੰਦਾ ਹਨਾ ਹੁਣ ਜਿਵੇਂ ਜੋ ਮੇਰਾ ਹੈਗਾ ਮੈਂ ਜੋ ਮੇਰਾ ਜੀ ਕਰਦਾ ਉਹ ਲਿਖਦਾ ਜੋ ਅੰਦਰੋਂ ਫੁੱਟਦਾ ਉਹੀ ਲਿਖਦਾ ਹਨਾ ਜੇ ਮੈਂ ਤੁਹਾਨੂੰ ਰਾਈਟਰ ਦੇ ਤੌਰ 'ਤੇ ਦੱਸਾਂ ਜੇ ਮੈਂ ਸੋਚ ਕੇ ਲਿਖਾਂ ਤਾਂ ਸੋਚ ਕੇ ਤੁਸੀਂ ਮੈਨੂੰ ਇੱਕ ਟੌਪਿਕ ਦੇ ਦੋਗੇ ਵੀ ਆਪਾਂ ਨੂੰ ਨਿੱਕਾ ਜਿਹਾ ਗਾਣਾ ਚਾਹੀਦਾ ਜੀ ਕੋਈ ਤੁਸੀਂ ਮੈਨੂੰ ਆ ਸਾਹਮਣੇ ਕੈਮਰੇ 'ਤੇ ਗਾਣਾ ਲਿਖ ਦਿਓ ਮੈਂ ਤੁਹਾਨੂੰ 4 ਵਰਡ ਲਿਖ ਦੂੰਗਾ ਪਰ ਮੇਰਾ ਸ਼ਾਇਦ ਉਹ 'ਚ ਦਿਲ ਨਹੀਂ ਲੱਗਿਆ ਹੋਊਗਾ ਠੀਕ ਹੈ ਉਹ ਗਾਣਾ ਤੁਹਾਡਾ ਇੱਕ ਜਗ੍ਹਾ ਤਾਂ ਭਰ ਸਕਦਾ ਪਰ ਉਹ ਨਾ ਤਾਂ ਤੁਹਾਨੂੰ ਖੁਸ਼ ਕਰੂਗਾ ਨਾ ਆਡੀਅੰਸ ਦੀ ਤ੍ਰਿਪਤੀ ਨਹੀਂ ਹੋਊਗੀ ਉਹ ਤ੍ਰਿਪਤੀ ਲਈ ਤੁਹਾਨੂੰ ਜੋ ਮੈਨੂੰ ਲੱਗਦਾ ਜੋ ਤੁਹਾਡਾ ਜੀ ਕਰਦਾ ਉਹੀ ਕਰਨਾ ਚਾਹੀਦਾ ਅਤੇ ਜਿਹੜਾ ਕਮਰਸ਼ੀਅਲ ਆ ਕਮਰਸ਼ੀਅਲ ਹੁਣ ਮੈਂ ਇਹ ਦੇਖੋ ਮੈਂ 13-13 ਗਾਇਆ ਤੇ ਹੁਣ ਤੁਸੀਂ ਇਹ ਦੇਖੋ ਵੀ 13-13 ਕੋਈ ਬੰਦਾ ਸੋਚ ਲੂਗਾ ਵੀ ਇੱਕ ਧਾਰਮਿਕ ਜਿਹਾ ਟਰੈਕ ਇੱਕ ਇਦਾਂ ਦੀਆਂ ਗੱਲਾਂ ਵੀ ਉਹ ਇਸ ਲੈਵਲ ਤੱਕ ਉਹਨੂੰ ਲੋਕ ਪਸੰਦ ਕਰਨਗੇ ਐਕਸੈਪਟ ਕਰਨਗੇ ਬਾਬੇ ਬਾਈ ਦੇ ਗਾਣੇ ਵੀ ਹੁੰਦੇ ਨੇ ਕਈ ਗਾਣੇ ਉਹ ਆਪਾਂ ਨੂੰ ਚੇਤੇ ਵੀ ਨਹੀਂ ਹੁੰਦੇ ਪਰ ਗੱਲ ਕਿ ਉਹ ਚੀਜ਼ ਦਿਲੋਂ ਕੀਤੀ ਹੁੰਦੀ ਹੈ ਵੀ ਕਮਰਸ਼ੀਅਲ ਤਾਂ ਪਰਮਾਤਮਾ ਨੇ ਤੁਹਾਨੂੰ ਜਿਹੜੀ ਰੋਜ਼ੀ ਰੋਟੀ ਦੇਣੀ ਆ ਨਾ ਉਹ ਤਾਂ ਉਹਨੂੰ ਪਤਾ ਵੀ ਉਹਨੇ ਕਿਹਦੇ ਰਾਹੀਂ ਕਮਾ ਕੇ ਕਿੱਦਾਂ ਦੇ ਦੇਣੀ ਆ ਠੀਕ ਆ ਅੱਛਾ ਤੁਹਾਨੂੰ ਇਹ ਲੱਗਦਾ ਕਿ ਸਰੋਤੇ ਉਵੇਂ ਦੇ ਹੈਗੇ ਹਲੇ ਜਿਵੇਂ ਪਹਿਲਾਂ ਕਿਹਾ ਜਾਂਦਾ ਸੀ ਯਾਰ ਪਹਿਲਾਂ ਵਾਲੇ ਗਾਇਕ ਨਹੀਂ ਰਹੇ ਉਦਾਂ ਦੇ ਸਰੋਤੇ ਵੀ ਨਹੀਂ ਰਹੇ ਜਾਂ ਹੈਗੇ ਆ ਸਰੋਤੇ ਹਲੇ ਵੀ ਦੇਖੋ ਕਦੇ ਵੀ ਦੁਨੀਆ ਇੱਕ ਸਾਰ ਦੀ ਤਾਂ ਕਦੇ ਵੀ ਨਹੀਂ ਹੋਈ ਪਰਸੈਂਟੇਜ ਘੱਟ ਵੱਧ ਸਕਦੀ ਆ ਜੇ ਆਪਾਂ ਕਹੀਏ ਦੁਨੀਆ ਕਦੇ ਵੀ ਇੱਕ ਸਾਰ ਨਹੀਂ ਹੋਈ ਹੁਣ ਆਪਣਾ ਆਪਾਂ ਪੰਜਾਬ ਦੀ ਇੰਡੀਆ ਦੀ ਇਹਦੀ ਗੱਲ ਛੱਡ ਕੇ ਜੇ ਆਪਾਂ ਇੰਗਲਿਸ਼ ਸਰੋਤਿਆਂ ਦੀ ਵੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਤੁਹਾਨੂੰ ਹਰੇਕ ਵੈਰਾਈਟੀ ਦਾ ਆਰਟਿਸਟ ਮਿਲਣਾ ਇੱਕ ਕੈਟਾਗਰੀ ਦੇ ਆਰਟਿਸਟ ਕਦੇ ਨਹੀਂ ਹੁੰਦੇ ਮਤਲਬ ਤਾਂ ਇਹੀ ਦੁਨੀਆ ਤਾਂ ਹੀ ਪਰਮਾਤਮਾ ਨੇ ਦੁਨੀਆ ਵਨ ਸਵੰਨੀ ਬਣਾਈ ਕਿੰਨੇ ਧਰਮ ਬਣਾਏ ਕਿੰਨੇ ਰੰਗ ਬਣਾਏ ਕਿੰਨੇ ਭੇਦ ਬਣਾਏ ਇਹ ਸਾਰੇ ਦੇ ਪਿੱਛੇ ਉਹ ਜਦੋਂ ਉਹ ਨਹੀਂ ਦੁਨੀਆ ਇੱਕ ਤਰ੍ਹਾਂ ਦੀ ਚਾਹੁੰਦਾ ਹਨਾ ਉਹ ਉਹਦੇ ਆਪਣੇ ਬਣਾਏ ਆ ਸਾਰੇ ਜਿੰਨੇ ਰਿਲੀਜਨ ਆ ਉਹਨੇ ਆਪਣੀ ਜੇ ਉਹਦੀ ਰਜ਼ਾ ਤਾਂ ਹੀ ਆ ਤਾਂ ਹੀ ਚੱਲ ਰਿਹਾ ਤਾਂ ਹੀ ਗੁਲਦਸਤਾ ਬਿਲਕੁਲ ਇਹ ਤਾਂ ਹੀ ਗੁਲਦਸਤਾ ਇੱਕ ਛੋਟਾ ਜਿਹਾ ਸਵਾਲ ਹੋਰ ਫਿਰ ਮੈਂ ਡਾਇਰੈਕਟਰ ਸਾਹਿਬ ਕੋਲ ਜਾਵਾਂਗਾ ਅੱਜ ਪੰਜਾਬ ਦਾ ਜੋ ਮਾਹੌਲ ਹੈ ਜੋ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਦਾ ਜੋ ਮਾਹੌਲ ਬਣਿਆ ਉਸ ਮਾਹੌਲ ਤੋਂ ਬਾਅਦ ਇੱਕ ਨਿਰਾਸ਼ਤਾ ਜ਼ਰੂਰ ਹੈਗੀ ਹੈ ਇੱਕ ਨੈਗੇਟਿਵਿਟੀ ਹੈਗੀ ਹੈ ਭਾਵੇਂ ਉਹ ਸਿੰਗਰਸ ਦੇ ਪ੍ਰਤੀ ਹੋਵੇ ਜਾਂ ਸਮਾਜ ਦੇ ਪ੍ਰਤੀ ਜਾਂ ਸਰਕਾਰਾਂ ਦੇ ਪ੍ਰਤੀ ਹੋਵੇ ਤੁਹਾਨੂੰ ਲੱਗਦਾ ਕਿ ਸਾਨੂੰ ਇਹਦੇ 'ਚੋਂ ਕੁਝ ਸਿੱਖਣ ਨੂੰ ਮਿਲੇਗਾ ਕਦੋਂ ਤੱਕ ਤੁਹਾਨੂੰ ਲੱਗਦਾ ਕਿ ਜਿਹੜਾ ਯੂਥ ਹੈ ਘੱਟੋ ਘੱਟ ਪੰਜਾਬ ਦਾ ਉਹ ਇਸ ਸਦਮੇ 'ਚੋਂ ਬਾਹਰ ਆ ਸਦਮਾ ਤਾਂ ਦੇਖੋ ਇਹ ਤਾਂ ਜਿਹੜੀ ਚੀਜ਼ ਆ ਨਾ ਇਹ ਤਾਂ ਸਾਰੀ ਉਮਰ ਉਹ ਤਾਂ ਜਦੋਂ ਵੀ ਯਾਦ ਆਇਆ ਕਰਨਾ ਹਰੇਕ ਨੂੰ ਕਿਸੇ ਬਹਾਨੇ ਯਾਦ ਆਇਆ ਕਰਨਾ ਗੀਤ ਦੇ ਤਰ੍ਹਾਂ ਯਾਦ ਆਇਆ ਕਰਨਾ ਤਾਂ ਉਹ ਤਾਂ ਬੰਦੇ ਨੂੰ ਇੱਕ ਵਾਰ ਉਹ ਬੰਦਾ ਲੋਸਟ ਹੁੰਦਾ ਹੀ ਆ ਉਹ ਚੀਜ਼ ਦੇ ਵਿੱਚ ਮੈਨੂੰ ਲੱਗਦਾ ਵੀ ਸਿੱਧੂ ਦੇ ਜਾਣ ਤੋਂ ਬਾਅਦ ਉਹ ਵੀ ਰੋਏ ਨੇ ਜਿਨ੍ਹਾਂ ਨੇ ਉਹਦੇ ਗਾਣੇ ਵੀ ਨਹੀਂ ਸੁਣੇ ਤੁਸੀਂ ਇਹ ਦੇਖੋ ਮੈਂ ਆਪ ਦੇਖੀ ਆ ਪ੍ਰੈਕਟੀਕਲੀ ਆਪਾਂ ਸਾਰਿਆਂ ਨੇ ਦੇਖੀ ਹੋਣੀ ਬਿਲਕੁਲ ਜਿਹੜੇ ਬਜ਼ੁਰਗਾਂ ਨੇ ਵੀ ਗਾਣੇ ਨਹੀਂ ਸੁਣੇ ਉਹਨਾਂ ਦੀ ਵੀ ਅੱਖਾਂ ਚੰਜੂ ਸੀ ਕਾਰਨ ਵੀ ਇੱਕ ਛੋਟੀ ਉਮਰ ਦਾ ਬੱਚਾ ਆਪਣੇ ਮਾਂ ਪਿਓ ਦਾ ਇਕੱਲਾ ਬੱਚਾ ਤੁਰ ਗਿਆ ਤੇ ਉਹਦੇ ਜਾਣ ਦਾ ਜਿਹੜਾ ਹੈਗਾ ਵੀ ਸਦਮੇ ਚੋਂ ਬਾਹਰ ਆਉਣ ਦੀ ਜਿਹੜੀ ਗੱਲ ਆ ਉਹ ਤਾਂ ਚੀਜ਼ ਜਦੋਂ ਵੀ ਯਾਦ ਆਊਗੀ ਤਾਂ ਉਹ ਆਪਾਂ ਨੂੰ ਉਹ ਸਾਹਮਣੇ ਆ ਜਾਣੀ ਉਹ ਹਮੇਸ਼ਾ ਆ ਜਾਣੀ ਹਨਾ ਪਰ ਗੱਲ ਇਹ ਆ ਵੀ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਪਰਮਾਤਮਾ ਨੇ ਮਤਲਬ ਆਪਾਂ ਨੂੰ ਨਾ ਜਿਵੇਂ ਆਪਾਂ ਚਲੋ ਮੈਂ ਹੁਣ ਸਿੱਖਇਜ਼ਮ ਦੇ ਵਿੱਚ ਪੈਦਾ ਹੋਇਆ ਮੈਨੂੰ ਉਹ ਸਟੋਰੀਜ਼ ਉਹ ਸਾਖੀਆਂ ਜ਼ਿਆਦਾ ਪਤਾ ਹਨਾ ਹੁਣ ਉਹਦੇ ਵਿੱਚ ਆਪਾਂ ਦੇਖੀਏ ਤਾਂ ਮਹਾਰਾਜ ਨੇ ਆਪਾਂ ਨੂੰ ਸਾਰਾ ਕੁਝ ਕਰ ਕਰਕੇ ਪ੍ਰੈਕਟੀਕਲੀ ਦਿਖਾਇਆ ਤੇ ਤਾਂ ਵੀ ਅੱਗੇ ਤੁਰੇ ਨੇ ਹਨਾ ਬਿਲਕੁਲ ਜ਼ਿੰਦਗੀ 'ਚ ਅੱਗੇ ਤੁਰਨਾ ਪੈਂਦਾ ਹਨਾ ਇਹੀ ਤੁਰਨਾ ਪਰ ਹਾਂ ਉਹ ਯਾਦਾਂ ਉਹ ਚੀਜ਼ਾਂ ਉਹਨਾਂ ਨੂੰ ਆਪਾਂ ਕਦੇ
ਉਹ ਇਸ ਮੌਤ ਨੇ ਕਾਫੀ ਵੱਡਾ ਝਟਕਾ ਜਿਹੜਾ ਸਾਰਿਆਂ ਨੂੰ ਦਿੱਤਾ ਕਿ ਪਲ ਦਾ ਭਰੋਸਾ ਨਹੀਂ ਜ਼ਿੰਦਗੀ ਦਾ ਔਰ ਜਿਵੇਂ ਤਰਸੇਮ ਬਾਈ ਹੁਰੀ ਕਹਿ ਰਹੇ ਨੇ ਕਿ ਜਿਹੜਾ ਸਿੱਖ ਫਲਸਫਾ ਹੈ ਉਹ ਇਦਾਂ ਦਾ ਹੀ ਹੈ ਕੁਰਬਾਨੀਆਂ ਦੇ ਨਾਲ ਇਤਿਹਾਸ ਸਿਰਜਿਆ ਹੋਇਆ ਪਰ ਕੁਰਬਾਨੀਆਂ ਹੋਈਆਂ ਉਸਦੇ ਬਾਅਦ ਵੀ ਅੱਗੇ ਸਿਸਟਮ ਚੱਲਦਾ ਰਿਹਾ ਰੁਕਿਆ ਨਹੀਂ ਹੈ ਅੱਗੇ ਵੀ ਸਾਰਾ ਕੁਝ ਚੱਲਦਾ ਰਿਹਾ ਤਾਂ ਹੀ ਅੱਜ ਸਾਡੇ ਸਿਰਾਂ 'ਤੇ ਪੱਗਾਂ ਨੇ ਮੈਂ ਡਾਕਟਰ ਸਾਹਿਬ ਤੋਂ ਜ਼ਰੂਰ ਪੁੱਛਣਾ ਚਾਹੁੰਦਾ ਮੇਰੀ ਕਿਰਿਓਸਿਟੀ ਛੋਟੀ ਜਿਹੀ ਹੈਗੀ ਆ ਆਮ ਤੌਰ 'ਤੇ ਅਸੀਂ ਇਹ ਗੱਲਾਂ ਕਰਦੇ ਹਾਂ ਕਿ ਜਿਹੜਾ ਸਾਊਥ ਦੀਆਂ ਫਿਲਮਾਂ ਹੈਗੀਆਂ ਜਾਂ ਸਾਊਥ ਦੇ ਆਈਡੀਆਜ਼ ਹੈਗੀਆਂ ਉਹਨਾਂ ਨੇ ਬਾਲੀਵੁੱਡ ਨੂੰ ਵੀ ਮਾਤ ਦਿੱਤੀ ਉਸ ਕੈਟੇਗਰੀ ਦੇ ਵਿੱਚ ਤੁਸੀਂ ਪੰਜਾਬੀ ਇੰਡਸਟਰੀ ਨੂੰ ਕਿੱਥੇ ਖੜਾ ਮਹਿਸੂਸ ਕਰਦੇ ਹੋ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਵੰਸਵੰਤਾ ਤਾਂ ਕਾਫੀ ਆਉਣ ਲੱਗ ਗਈ ਹਾਂਜੀ ਦੇਖੋ ਫਸਟ ਟਾਈਮ ਹੈ ਜੀ ਪਿਛਲੇ 2002 ਤੋਂ ਬਾਅਦ ਕਿ ਇੰਡਸਟਰੀ ਸਟੇਬਲ ਹੋਈ ਅਦਰਵਾਈਜ਼ ਪਹਿਲੀ ਫਿਲਮ 1935 'ਚ ਬਣੀ ਸੀਗੀ ਤਿੰਨ ਚਾਰ ਸਾਲ ਫਿਲਮਾਂ ਬਣਦੀਆਂ ਫਿਰ 10 ਸਾਲ ਲਈ ਬੰਦ ਹੈ ਹਮੇਸ਼ਾ ਐਂ ਚੱਲਿਆ ਸੀਗਾ ਹੁਣ ਸ਼ੁਰੂ ਹੋਇਆ 20 ਸਾਲ ਲਾ ਲਓ ਆਲਮੋਸਟ ਜਦੋਂ ਤੋਂ ਇੱਕ ਸਿਨੇਮਾ ਰੁਕਿਆ ਨਹੀਂ ਹੈ ਦਿਨ ਪ੍ਰਤੀ ਦਿਨ ਤਰੱਕੀ ਕਰਦਾ ਹੀ ਜਾ ਰਿਹਾ ਵੱਧਦਾ ਜਾ ਰਿਹਾ ਅਤੇ ਮੈਂ ਦੇਖਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਅੱਜ ਹਿੰਦੀ ਵਾਲੇ ਤਾਂ ਥੋੜ੍ਹੇ ਜਿਹੇ ਡਰਦੇ ਨੇ ਜਦੋਂ ਪੰਜਾਬੀ ਫਿਲਮ ਰਿਲੀਜ਼ ਹੋਣੀ ਹੋਵੇ ਉਹਨਾਂ ਨੂੰ ਹੁੰਦਾ ਕਿ ਕੋਈ ਵੱਡੀ ਪੰਜਾਬੀ ਫਿਲਮ ਹੈ ਤਾਂ ਸੋਚਣਾ ਪੈਂਦਾ ਅਤੇ ਜਿਹੜੀ ਸਾਊਥ ਵਾਲੀ ਗੱਲ ਹੈ ਜਿਵੇਂ ਹੁਣ ਸਿਨੇਮਾ ਗਰੋ ਕਰ ਰਿਹਾ ਪਿਛਲੇ 20 ਸਾਲ 'ਚ ਹੀ ਇਹਨਾਂ ਨੇ ਬਾਲੀਵੁੱਡ ਦਾ ਬਹੁਤ ਵੱਡੀ ਮਾਰਕੀਟ ਹੈ ਅਸੀਂ ਉਹਨਾਂ ਨੂੰ ਕੰਪੀਟੀਸ਼ਨ ਦੇ ਰਹੇ ਹਾਂ ਤਾਂ ਹੌਲੀ ਹੌਲੀ ਮੈਨੂੰ ਲੱਗਦਾ ਕਿ ਅਸੀਂ ਉਸ ਮੁਕਾਮ ਤੱਕ ਜਾਵਾਂਗੇ ਜੀ ਅੱਛਾ ਮੈਂ ਤੁਹਾਡੀਆਂ ਫਿਲਮਾਂ ਦੀ ਵੀ ਗੱਲ ਕਰਦਾ ਆਪਣੀ ਜਿਹੜੀ ਮਾਰਕੀਟ ਹੈਗੀ ਹੈ ਪੰਜਾਬੀ ਮਾਰਕੀਟ ਕਾਫੀ ਵੱਡੀ ਹੋ ਗਈ ਮੈਂ ਅਕਸਰ ਗੁੜਗਾਓਂ ਨੋਇਡਾ ਦਿੱਲੀ ਤੱਕ ਜਾਂਦਾ ਰਹਿੰਦਾ ਸ਼ੂਟ ਕਰਨ ਉੱਥੇ ਸਿਨੇਮਾਜ਼ ਦੇ ਵਿੱਚ ਵੀ ਪੰਜਾਬੀ ਫਿਲਮਾਂ ਲੱਗਦੀਆਂ ਮੈਨੂੰ ਬੜੀ ਹੈਰਾਨਗੀ ਹੁੰਦੀ ਹੈ ਕਿ ਆਡੀਅੰਸ ਟਾਰਗੇਟ ਆਡੀਅੰਸ ਦਾ ਦਾਇਰਾ ਕਿੱਡਾ ਵੱਡਾ ਹੋ ਗਿਆ ਸਰ ਪੰਜਾਬੀ ਫਿਲਮਾਂ ਤਾਂ ਬੰਬੇ ਕੈਲਕੱਟਾ ਲਖਨਊ ਸਾਰੇ ਪਾਸੇ ਲੱਗਦੀਆਂ ਨੇ ਉੱਥੇ ਵੀ ਲੋਕੀ ਦੇਖਦੇ ਨੇ ਕਿ ਆਡੀਅੰਸ ਹੈ ਪਲੱਸ ਜਿਹੜਾ ਦੂਸਰਾ ਜਿਹੜੀਆਂ ਫਿਲਮਾਂ ਹੈ ਸਾਡਾ ਸੈਂਸ ਆਫ ਹਿਊਮਰ ਜਿਹੜਾ ਅਸੀਂ ਕਾਮੇਡੀ ਲੈ ਕੇ ਆਉਂਦੇ ਹਾਂ ਔਰ ਹਰ ਕੋਈ ਸਟ੍ਰੈਸ ਤਾਂ ਹੁੰਦਾ ਹੀ ਅੱਜ ਕੱਲ੍ਹ ਫਿਰ ਪੰਜਾਬੀ ਫਿਲਮਾਂ ਜ਼ਿਆਦਾ ਰਿਲੀਫ ਦੇ ਦਿੰਦੀਆਂ ਉਹਨਾਂ ਨੂੰ ਹਰਿਆਣਾ ਤਾਂ ਬਹੁਤ ਚੱਲਦੀ ਇਸੇ ਗੱਲ 'ਤੇ ਮੈਂ ਰਣਜੀਤ ਬਾਵਾ ਹੋਰ ਨਾਲ ਨਾ ਮੈਂ ਨਾ ਅਕਸਰ ਜਦੋਂ ਡਿਬੇਟਸ ਵੀ ਕਰਦਾ ਇੰਟਰਵਿਊ ਕਰਦਾ ਜਦੋਂ ਕਰੈਕਟਰਸ ਦੀ ਐਕਟਰ ਦੀ ਗੱਲ ਹੁੰਦੀ ਤੁਹਾਡੇ ਬਾਰੇ ਇੱਕ ਚਰਚਾ ਬੜੀ ਹੁੰਦੀ ਹੈ ਕਿ ਮੇਸਣੇ ਜੇ ਹੈ ਰਣਜੀਤ ਬਾਵਾ ਮਤਲਬ ਐਡਾ ਮੂੰਹ ਪੱਕਾ ਕਰਕੇ ਡਾਇਲੋਗ ਬੋਲਦੇ ਦੂਜਾ ਬੰਦਾ ਹੱਸਣ ਲੱਗ ਜਾਂਦਾ ਤੇ ਬਾਵਾ ਹੁਰੀ ਚੁੱਪ ਰਹਿੰਦੇ ਆ ਮਤਲਬ ਉਹ ਕਲਾਕਾਰੀ ਇਹ ਇਹ ਕਿੱਦਾਂ ਤੁਹਾਡੇ ਅੰਦਰ ਨਹੀਂ ਮੈਨੂੰ ਦੇਖੋ ਮੈਂ ਬੜਾ ਐਡਾ ਮੂੰਹ ਪੱਕਾ ਕਰਕੇ ਤੁਸੀਂ ਗੱਲ ਕਰਦੇ ਹੋ ਦੂਜਾ ਬੰਦਾ ਹੱਸਣ ਲੱਗ ਜਾਂਦਾ ਯਾਰ ਆ ਬਾਈ ਨੇ ਕਿਹਾ ਗੱਲ ਕੀਤੀ ਕਿਉਂਕਿ ਮੇਰੀ ਪਹਿਲੀ ਫਿਲਮ ਸੀਗੀ ਬਾਇਓਪਿਕ ਭਾਈ ਜਗਰਾਜ ਸਿੰਘ ਤੂਫਾਨ ਹੋਣਾ ਤੇ ਔਰ ਮੈਨੂੰ ਇਦਾਂ ਲੱਗਦਾ ਸੀਗਾ ਕਿ ਮੈਂ ਸ਼ਾਇਦ ਪਤਾ ਨਹੀਂ ਇਸ ਤੋਂ ਬਾਅਦ ਕੁਛ ਇਦਾਂ ਦਾ ਕਰ ਪਾਵਾਂ ਜਾਂ ਨਾ ਕਰ ਪਾਵਾਂ ਕਿਉਂਕਿ ਇੱਕ ਵਾਰ ਜਦੋਂ ਤੁਸੀਂ ਲਾਂਚ ਹੋ ਜਾਂਦੇ ਹੋ ਜਿੱਦਾਂ ਦੇ ਮਾਹੌਲ ਦੇ ਵਿੱਚ ਫਿਰ ਤੁਹਾਨੂੰ ਉਦਾਂ ਦਾ ਕੰਮ ਨਹੀਂ ਮਿਲਣਾ ਹਾਂਜੀ ਤਾਂ ਪਹਿਲਾਂ ਭਾਅ ਜੀ ਨੇ ਮੈਨੂੰ ਵੇਖ ਬਰਾਤਾਂ ਚੱਲੀਆਂ ਮੈਨੂੰ ਲੱਗਦਾ ਕਿ ਮੇਰੀ ਉਹ ਹੀ ਉਸ ਤੋਂ ਬਾਅਦ ਪਹਿਲੀ ਫਿਲਮ ਸੀਗੀ ਜਿਹੜੀ ਜਿਹਦੇ ਵਿੱਚ ਮੈਂ ਇੱਕਦਮ ਓਪੋਜ਼ਿਟ ਕਰੈਕਟਰ ਸੀਗਾ ਔਰ ਵੈਸੇ ਮੇਰਾ ਨੇਚਰ ਸ਼ੁਰੂ ਤੋਂ ਇੱਦਾਂ ਦਾ ਰਿਹਾ ਕਿ ਮੈਂ ਥੋੜ੍ਹਾ ਜਿਹਾ ਜ਼ਿਆਦਾ ਬੋਲਦਾ ਕਿਤੇ ਵੀ ਹੋਵਾਂ ਕਾਲਜ ਯੂਨੀਵਰਸਿਟੀ ਵੀ ਰਹੇ ਹਾਂ ਉੱਥੇ ਵੀ ਐਵੇਂ ਬੇਲੋੜੀਂਦਾ ਜਿਹੜਾ ਹਾਸਾ ਬੇਲੋੜੀਂਦੀਆਂ ਗੱਲਾਂ ਇੱਕ ਸਰਕਲ ਜਿਹੇ 'ਚ ਰਹਿੰਦੇ ਸੀਗੇ ਹੋਸਟਲ ਰਹੇ ਹਾਂ 4 ਸਾਲ ਤਾਂ ਉਹ ਇੱਕ ਐਨਰਜੀ ਉੱਦਾਂ ਦੀ ਆ ਕਿ ਬਹੁਤ ਛੇਤੀ ਮੈਂ ਘੁਲ ਮਿਲ ਜਾਂਦਾ ਜਿੱਦਾਂ ਹੁੰਦਾ ਇੱਦਾਂ ਤਾਂ ਉਹ ਕਰੈਕਟਰ ਭਾਅ ਜੀ ਨੇ ਮੈਨੂੰ ਜਦੋਂ ਉਹ ਕਰਵਾਇਆ ਤਾਂ ਮੈਨੂੰ ਲੱਗਦਾ ਕਿ ਉਹ ਬਹੁਤ ਨੋਟਿਸ ਹੋਇਆ ਹਾਲਾਂਕਿ ਮੈਂ 8-10 ਫਿਲਮਾਂ ਕੀਤੀਆਂ ਪਰ ਮੈਨੂੰ ਲੱਗਦਾ ਕਿ ਜੇ ਮੈਨੂੰ ਕੋਈ ਜਾਣਦਾ ਤਾਂ ਮੈਨੂੰ ਵਾਹ ਕਮਾਲ ਮਤਲਬ ਮੈਂ ਫਿਲਮ ਕਰਕੇ ਦੇਖੀ ਹੈ ਹੋਰ ਤਾਂ ਮੈਨੂੰ ਲੱਗਦਾ ਜੀ ਹੋਣਾ ਕਰਕੇ 10 ਵਾਰ ਉਹ ਫਿਲਮ ਦੇਖੀ ਹੋਰ ਤਾਂ ਮੈਨੂੰ ਲੱਗਦਾ ਮੇਰੀ ਕਿਸੇ ਨੂੰ ਫਿਲਮ ਨਹੀਂ ਯਾਦ ਕਿ ਮੇਰੀ ਹੋਰ ਕਿਹੜੀ ਆਈ ਵੀ ਕਿਹੜੀ ਆ ਤਾਂ ਉਹ ਹੀ ਮੈਨੂੰ ਮੇਰੀ 1-2 ਫਿਲਮ ਜਿਹੜੀ ਜਿਹਦੇ ਕਰਕੇ ਭਾਅ ਜੀ ਨੇ ਮੈਨੂੰ ਕੀਤਾ ਉਸ ਤੋਂ ਬਾਅਦ ਅਸੀਂ 400 ਵੀ ਕੀਤੀ ਉਹ ਵੀ ਭਾਅ ਜੀ ਨੇ ਕਰੈਕਟਰ ਮੈਨੂੰ ਕਿਹਾ ਕਿ ਭਾਅ ਜੀ ਤੁਸੀਂ ਇੱਦਾਂ ਕਰਨਾ ਤੇ ਉਹ ਮੈਨੂੰ ਲੱਗਦਾ ਕਿ ਇੱਕ ਤੁਹਾਡੀ ਟਿਊਨਿੰਗ ਬੈਠ ਜਾਂਦੀ ਜਿੱਦਾਂ ਮੇਰੀ ਭਾਅ ਜੀ ਨਾਲ ਟਿਊਨਿੰਗ ਬੈਠ ਗਈ ਆ ਮੈਂ ਬੜੀ ਛੇਤੀ ਉਹ ਚੀਜ਼ਾਂ ਕੈਚ ਕਰ ਜਾਂਦਾ ਔਰ ਭਾਅ ਜੀ ਨਾਲ ਵੀ ਸਾਡਾ ਪਿਆਰ ਜਿੱਦਾਂ 5-6 ਸਾਲ ਤੋਂ ਅਸੀਂ ਇੱਕ ਦੂਜੇ ਨਾਲ ਬੈਠਦੇ ਉੱਠਦੇ ਹਾਂ ਜਾਣਦੇ ਹਾਂ ਇੱਕ ਦੂਜੇ ਨੂੰ ਅਤੇ ਮੇਰੇ ਲਈ ਥੋੜ੍ਹਾ ਜਿਹਾ ਜਿੱਦਾਂ ਸੁਖਾਵਾਂ ਸੀਗਾ ਇੱਥੇ ਕੰਮ ਕਰਨਾ ਔਰ ਬਾਕੀ ਰਹੀ ਪਰਫਾਰਮੈਂਸ ਦੀ ਗੱਲ ਉਹ ਨੈਚੁਰਲ ਜਿਹਾ ਸੀ ਰਣਜੀਤ ਬਾਵਾ ਦੇ ਲਈ ਫਸਟ ਪ੍ਰੈਫਰੈਂਸ ਕੀ ਹੈ ਗਾਇਕੀ ਜਾਂ ਕਲਾਕਾਰੀ ਪਹਿਲਾਂ ਤਾਂ ਮੈਂ ਗਾਇਕੀ ਨੂੰ ਹੀ ਪ੍ਰੈਫਰ ਕਰਦਾ ਕਿਉਂਕਿ ਮੈਨੂੰ ਯਾਦ ਆ ਜਿੰਨਾ ਭਾਅ ਜੀ ਨੇ ਹੋਰ ਕੋਈ ਨਹੀਂ ਕਰਦਾ ਭਾਅ ਜੀ ਨੂੰ ਤਾਂ ਮੈਂ 420 ਦਾ ਮੈਨੂੰ ਯਾਦ ਆ ਕਈ ਵਾਰ ਸਵੇਰੇ ਮੈਂ ਸ਼ੋਅ ਲਾਉਣ ਚਲਾ ਜਾਂਦਾ ਸੀਗਾ ਬਸ ਭਾਅ ਜੀ ਆ ਗਏ ਬਸ ਨੇੜੇ ਹੀ ਆ ਗਏ ਸਟੇਜ ਮੈਨੂੰ ਲੱਗਦਾ ਕਿ ਸਟੇਜ ਮੇਰੇ ਲਈ ਉਹਦੇ ਲਈ ਬਹੁਤ ਸਟਰਗਲ ਕੀਤਾ ਯੈਸ ਤੁਸੀਂ ਕੋਈ ਇਨਸੀਡੈਂਟ ਯਾਦ ਕਰਾ ਮੈਨੂੰ ਇੱਕ ਇਨਸੀਡੈਂਟ ਯਾਦ ਆ ਰਿਹਾ ਸੀ 420 ਦੇ ਟਾਈਮ ਮਿਸੇ 420 ਰਿਟਰਨਸ ਭਾਅ ਜੀ ਦਾ ਲੰਚ ਤੋਂ ਬਾਅਦ ਦਾ ਟਾਈਮ ਸੀਗਾ ਅਤੇ ਉਹ ਸ਼ਾਇਦ ਇਹਨਾਂ ਦੇ ਉਹ ਦੱਸਣਾ ਭੁੱਲ ਗਏ ਮੈਂ ਵੇਟ ਕਰ ਰਿਹਾ ਕਿ ਭਾਅ ਜੀ ਆਏ ਨਹੀਂ ਮੈਂ ਫੇਸਬੁੱਕ 'ਤੇ ਦੇਖਿਆ ਕਿ ਦੇਹਰਾਦੂਨ ਜਾ ਰਹੇ ਨੇ ਸ਼ੋਅ ਲਾਉਣ ਵਾਸਤੇ ਮੰਨੀ ਉਹਨਾਂ ਨੇ ਦੱਸਿਆ ਹੀ ਨਹੀਂ
फिल्म बहुत टाइम बाद आ रही है, 3-4 साल बाद एक फिल्म आ रही है और इन बिटवीन तुसी बहुत अपने आप नू इंप्रूव कर दे हो, इंप्रोवाइज कर दे हो, तो मैं लगता कि मैनू इस चीज़ का थोड़ा जहा हैगा या कॉन्फिडेंस की परफॉर्मेंस बहुत वधिया आ। फिल्म ही टोटली फिल्म ही बहुत खूबसूरत आ, मैं बहुत एक्साइटड हाँ क्योंकि सारी फिल्म नहीं देखी। समटाइम इदा होंगे कि तुहाडी छुट्टी होंगी है, जिदा भाजी के सीन कुछ कल्या दे सीगे ते जिहड़े असीं सारे इकट्ठे कीते वो बहुत खूबसूरत आ। उहदे नाल हुण फिल्म किन्नी जुड़ के सारी की बनी आ वह भी मैं पहली बार देखनी आ, ते मैं बहुत एक्साइटेड आ, सीरियसली बहुत एक्साइटेड क्योंकि लंबे टाइम बाद मैनूं लगदा है मूवी आ रही है। अच्छा कोविड करके काफ़ी कुछ बंद भी रहा, उस करके फिल्म इंडस्ट्री दे विच काफ़ी डाउनफॉल आया, हुण मैनूं लगदा है कि ग्रो हो रही है फिल्म इंडस्ट्री काफ़ी हद तक। अच्छा तरसेम भाई जी, एक गल दर्शक भी जरूर जानना चाहणगे, थोड़े गाने दे विच अक्सर ही फतेहगढ़ साहब का जिक्र बहुत होंदा, मैं तुसी फतेहगढ़ साहब नूं बिलोंग करदे हो, मैं याद आपां शहीदी सभा ते इकट्ठे ही जांदे हां जदों उत्थे लगदा, मतलब गूढ़ा रिश्ता है फतेहगढ़ साहब दा, किवें फतेहगढ़ साहब दा ही जिक्र क्यों आंदा? एक तो छोटे होंदे तो मैनूं ना फादर साहब उत्थे जदों सभा हुंदी सी ना, मैनूं याद आ मैं उन्होंने कनेडे चढ़ के भी आउंदा रहा, जदों नगर कीर्तन हुंदा ना जिस दिन, तुहानूं पता संगत बहुत ज्यादा हुंदी, फिर मैनूं पापा ने कनेडे ते बिठा लेना, फिर मैं उपर बैठ के देखना है ना, तो उदों तो ही एक तो उत्थे जिहड़ी अटैचमेंट आ जो तुहानूं घरों मिलिया हुंदा सिखाया हुंदा है ना, तो एक मैनूं वैसे भी लगता जी फतेहगढ़ साहब तो वड्डी कुरबानी नहीं हो सकदी है ना, जिथे मतलब उमरां सब तो छोटियां ते कुरबानी सब तो वड्डी है ना, ਤੇ ਉਹ ਜਿਹੜਾ ਦਿਲ ਦੇ ਵਿੱਚ ਫੀਲ ਆ ਉੱਥੇ ਲਈ ਉਹ ਡਿਫਰੈਂਟ ਹਮੇਸ਼ਾ ਹੀ ਰਹੂਗਾ। ਤੁਹਾਡੇ ਗਾਣੇ ਦੇ ਵਿੱਚ ਅਕਸਰ ਹੀ ਜ਼ਿਕਰ ਆਉਂਦਾ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ। ਅੱਛਾ ਮੈਂ ਉਹੀ ਗੱਲ ਤੁਹਾਡੇ ਤੋਂ ਵੀ ਪੁੱਛਣੀ ਹੈ ਜਿਹੜੀ ਮੈਂ ਕਿਹਾ, ਤੁਹਾਡਾ ਵੀ ਜਿਹੜਾ ਕਰੈਕਟਰ ਹੈਗਾ ਬੜਾ ਸੀਰੀਅਸ ਜਿਹਾ, ਤੁਹਾਨੂੰ ਦੇਖ ਕੇ ਕੋਈ ਕਹਿ ਨਹੀਂ ਸਕਦਾ ਕਿ ਆਹ ਕਰੈਕਟਰ ਜਿਹੜਾ ਕਾਮੇਡੀ ਕਰ ਸਕਦਾ, ਮਤਲਬ ਤੁਹਾਡੇ ਗਾਣਿਆਂ ਦੇ ਵਿੱਚ ਜਿਹੜੀ ਸੀਰੀਅਸਨੈਸ ਹੈ, ਪਰ ਜਦੋਂ ਅਸੀਂ ਮੂਵੀ ਦੇ ਵਿੱਚ ਤੁਹਾਡਾ ਕਰੈਕਟਰ ਦੇਖਦੇ ਹਾਂ ਫਿਰ ਅਚੰਬਾ ਜਿਹਾ ਹੋ ਜਾਂਦਾ ਕਿ ਯਾਰ ਇਹ ਤਾਂ ਇੱਦਾਂ ਲੱਗਦਾ ਕਿ 10 ਸਾਲ ਕਿਸੇ ਐਕਟਿੰਗ ਸਕੂਲ ਦੇ ਵਿੱਚ ਐਕਟਿੰਗ ਸਿੱਖ ਕੇ ਆਇਆ ਹੋਇਆ ਬੰਦਾ ਹੈ। ਇਹ ਜੀ ਤੁਸੀਂ ਇਹ ਭਾਜੀ ਨੂੰ ਕ੍ਰੈਡਿਟ ਆ, ਸਾਡੇ ਡਾਇਰੈਕਟਰ ਸਾਹਿਬ ਨੂੰ ਕ੍ਰੈਡਿਟ ਆ, ਤੇ ਕਰੈਕਟਰ ਜਦੋਂ ਕੋਈ ਵੀ ਹੁੰਦਾ ਜੀ ਮੈਨੂੰ ਲੱਗਦਾ ਉਹਦੇ ਵਿੱਚ ਨਾ ਫਿਰ ਤੁਸੀਂ ਆਪਣਾ ਆਪ ਬਾਹਰ ਕਰ ਲੈਂਦੇ ਹੋ, ਮਤਲਬ ਤੁਸੀਂ ਮਾਈਨਸ ਹੋ ਜਾਂਦੇ ਹੋ, ਹੁਣ ਉਹ ਜੋ ਤਰਸੇਮ ਜਸੜ ਮਾਈਨਸ ਆ ਬੇਸਿਕ, ਜੋ ਕਰਾਣਾ ਇਹਨਾਂ ਨੇ ਉਹ ਹੁਣ ਉਹ ਮੈਂ ਤਾਂ ਇਹਨਾਂ ਨੂੰ ਸਰੈਂਡਰ ਕਰਤਾ, ਇਹਨਾਂ ਨੇ ਹੁਣ ਉਹ ਇੱਕ ਮਿੱਟੀ ਦੇ ਬੁੱਤ ਤੋਂ ਕੀ ਕਰਾਉਣਾ ਉਹ ਇਹਨਾਂ ਨੂੰ ਪਤਾ, ਠੀਕ ਹੈ ਉਹ ਤਾਂ ਫਿਰ ਸਰੈਂਡਰ ਕਰਤਾ ਉੱਥੇ, ਉਹ ਫਿਰ ਜੀਤਾ ਹੀ ਆ ਉਹ ਹੁਣ ਜੀਤੇ ਨੇ ਜੋ ਕਰਨਾ ਉਹ ਹਰਕਤਾਂ ਹੋ ਸਕਦਾ ਤਰਸੇਮ ਜਸੜ ਕਦੇ ਨਾ ਕਰਦਾ ਹੋਵੇ ਹੈ ਨਾ, ਤਾਂ ਉੱਥੇ ਉਹ ਮੈਟਰ ਨਹੀਂ ਕਰਦਾ ਮੈਨੂੰ ਲੱਗਦਾ, ਉਹ ਸਿਰਫ ਕਰੈਕਟਰ ਆ, ਤੇ ਮੈਨੂੰ ਲੱਗਦਾ ਮੇਰੇ ਲਈ ਇਹ ਸਭ ਤੋਂ ਵੱਡਾ ਕੰਪਲੀਮੈਂਟ ਆ ਜਿਹੜਾ ਤੁਸੀਂ ਦਿੱਤਾ, ਬਿਲਕੁਲ ਬਿਲਕੁਲ ਵੀ ਲੋਕਾਂ ਨੂੰ ਪਸੰਦ ਆਵੇ ਤਾਂ ਮੈਨੂੰ ਲੱਗਦਾ ਉੱਥੇ ਹੀ ਫਿਰ ਸਾਰੀ ਕਹਾਣੀ ਹੈ। ਜਿਹੜੇ ਭਾਜੀ ਦੇ ਫਿਲਮ ਦਾ ਇੱਕ ਜਿਹੜਾ ਰੀਅਲਿਸਟਿਕ ਜਿਹਾ ਨਾ ਤੁਸੀਂ ਦੇਖੋਗੇ ਸਿਨੇਮੇ ਦੇ ਵਿੱਚ ਘਰਾਂ ਨੂੰ ਗਲੀਆਂ ਨੂੰ, ਹਾਂ ਉਹੀ ਸਭ ਕੁਝ, ਉਹ ਚੀਜ਼ਾਂ ਬਹੁਤ ਖੂਬਸੂਰਤ, ਜਿੱਦਾਂ ਉਹ ਘਰ ਵੀ ਅਸੀਂ ਜਦੋਂ ਸ਼ੂਟ ਕਰਦੇ ਸੀਗੇ ਨਾ ਉਹ ਕੋਸਟਿਊਮ ਜੇ ਪਾ ਕੇ ਚੱਪਲਾਂ ਹੋਰ ਪਜਾਮੇ ਹੋਰ ਟੀ ਸ਼ਰਟ ਉਹ ਆਟੋਮੈਟਿਕਲੀ ਤੁਹਾਨੂੰ ਆਪਣਾ ਭੁੱਲ ਜਾਂਦਾ ਤੁਸੀਂ ਕਿੱਥੋਂ ਆਏ ਹੋ, ਕਿਉਂਕਿ ਤੁਹਾਨੂੰ ਮਾਹੌਲ ਬਹੁਤ ਮਾਹੌਲ ਇੰਨਾ ਵਧੀਆ ਖੂਬਸੂਰਤ ਮਾਹੌਲ ਸੀਗਾ ਛੋਟੀ ਜੀ, ਉਹ ਸਾਡਾ ਬਚਪਨ ਦਾ ਮਾਹੌਲ ਹੀ ਇਦਾਂ ਦਾ, ਪਿੰਡਾਂ ਦਾ ਮਾਹੌਲ ਹੀ ਇਦਾਂ ਦਾ, ਔਰ ਤੁਸੀਂ ਬਲੀਵ ਕਰੋ ਅਸੀਂ ਜਦੋਂ ਸ਼ੂਟ ਵੀ ਕਰਦੇ ਸੀ ਤੇ ਤੁਸੀਂ ਉਹ ਟ੍ਰੇਲਰ 'ਚ ਦੇਖਣਾ ਇੱਕ ਵਿੱਚ ਕੰਧ ਆ ਸਾਡਾ ਘਰ ਇੱਧਰ ਖੱਬੇ ਸੱਜੇ, ਅਸੀਂ ਰਹਿੰਦੇ ਵੀ ਇਦਾਂ ਹੀ ਸੀਗੇ ਜਦੋਂ ਵਿੱਚ ਬ੍ਰੇਕ ਮਿਲਦੀ ਸੀਗੀ ਕੈਮਰਾ ਸ਼ਿਫਟ ਹੋ ਰਿਹਾ ਬਾਈ ਉੱਧਰ ਬੈਠੇ ਰਹਿੰਦੇ ਸੀ ਅਸੀਂ, ਇਹਨੂੰ ਲੱਗਦਾ ਸਾਡਾ ਘਰ ਇਹੋ ਹੀ ਹੈ ਯਾਰ, ਸਾਡਾ ਘਰ ਇਹੀ ਹੈ, ਸੋ ਉਹ ਚੀਜ਼ਾਂ ਇੱਕ ਕਿਤੇ ਨਾ ਕਿਤੇ ਤੁਸੀਂ ਉਹ ਕਰੈਕਟਰ ਦੇ ਵਿੱਚ ਹੀ ਆਟੋਮੈਟਿਕਲੀ ਤੁਸੀਂ ਹੋ ਜਾਂਦੇ ਹੋ। ਤਰਸੇਮ ਭਾਈ ਐਕਸਾਈਟਡ ਕਿੰਨੇ ਹੋ ਇਸ ਮੂਵੀ ਨੂੰ? ਬਹੁਤ ਜ਼ਿਆਦਾ, ਜਿਵੇਂ ਹੁਣ ਤੁਸੀਂ ਦੱਸਿਆ ਨਾ ਇੱਕ ਤਾਂ ਪਹਿਲੀ ਵਾਰ ਆ ਵੀ ਮੇਰੇ ਲਈ ਮੈਂ ਇੰਨਾ ਕਾਮੇਡੀ ਕਰੈਕਟਰ ਕੀਤਾ, ਮਤਲਬ ਮੇਰੇ ਲਈ ਇਹ ਚੀਜ਼ ਬਹੁਤ ਨਵੀਂ ਸੀਗੀ, ਮਤਲਬ ਇਹ ਮੈਨੂੰ ਐਂ ਲੱਗਦਾ ਕਿ ਕਾਮੇਡੀ ਕਰਨਾ ਸਭ ਤੋਂ ਔਖਾ ਕੰਮ ਹੈ, ਤੁਸੀਂ ਸੀਰੀਅਸ ਕਰ ਸਕਦੇ ਹੋ, ਤੁਸੀਂ ਗੁੱਸੇ ਵਾਲਾ ਕਰ ਸਕਦੇ ਹੋ, ਤੁਸੀਂ ਐਕਸ਼ਨ ਕਰ ਸਕਦੇ ਹੋ, ਆਹ ਕੰਮ ਕਿਸੇ ਨੂੰ ਹਸਾਉਣਾ ਬੜਾ ਔਖਾ, ਅਸਲ ਚ ਤਾਂ ਸਾਰੇ ਇਹ ਵੇਖਣ ਨੂੰ ਵੀ ਐਕਸਾਈਟਡ ਆ, ਸੱਚ ਦੱਸਾਂ ਤੇ ਇਹ ਜ਼ਿਆਦਾ ਵੇਖਣ ਕਿਉਂਕਿ ਭਾਜੀ ਨੂੰ ਅਸੀਂ ਵੀ ਤੁਹਾਡੇ ਵਾਂਗ ਜਿੰਨਾ ਵੇਖਿਆ ਉਹ ਸਟ੍ਰਿਕਟ ਜਿਹਾ ਵੇਖਿਆ ਜਿੱਦਾਂ ਹਨਾ, ਤਾਂ ਮੈਨੂੰ ਇਸ ਵਾਰ ਬੜੀ ਖੁਸ਼ੀ ਆ ਕਿ ਜਿਹੜਾ ਭਾਜੀ ਦੀ ਫਲੈਕਸੀਬਿਲਟੀ ਤੁਸੀਂ ਵੇਖੋਗੇ ਨਾ ਤੁਸੀਂ ਕਹਿਣਾ ਯਾਰ ਇਹ ਨਹੀਂ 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 ਨਹੀਂ, ਮਤਲਬ ਉਹ ਬਹੁਤ ਬੜਾ ਡਿਫਰੈਂਟ ਚੀਜ਼ ਹੈ ਇਹ, ਮਤਲਬ ਮੇਰੇ ਲਈ ਇਸੇ ਗੱਲ ਦੀ ਮੈਨੂੰ ਵੀ ਐਕਸਾਈਟਮੈਂਟ ਆ ਹਨਾ, ਤੇ ਮੈਨੂੰ ਲੱਗਦਾ ਵੀ ਜਿਹੜਾ ਤੁਸੀਂ ਆਪ ਜਿੱਦਾਂ ਦੇ ਹੁੰਦੇ ਹੋ ਉਹਨੂੰ ਤੋੜ ਕੇ ਕੰਮ ਕਰਨਾ ਹਮੇਸ਼ਾ ਬਹੁਤ ਔਖਾ, ਬਹੁਤ ਔਖਾ ਬਿਲਕੁਲ, ਉਹ ਚੀਜ਼ ਜੋ ਤੁਹਾਡਾ ਕਰੈਕਟਰ ਨਹੀਂ, ਜੋ ਤੁਹਾਡੀ ਨੇਚਰ ਨਹੀਂ ਨਹੀਂ ਹੈਗੀ, ਉਹ ਤੁਸੀਂ ਅਡਾਪਟ ਕਰਨੀ ਆ ਉਹ ਬਹੁਤ ਔਖੀ ਹੁੰਦੀ ਆ, ਹੁਣ ਆਪਣੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਆ, ਬਾਕੀ ਹੁਣ ਆਡੀਅੰਸ ਦੱਸੂ 1 ਜੁਲਾਈ ਨੂੰ। ਠੀਕ ਹੈ, ਆਖਰੀ ਅਪੀਲ ਡਾਇਰੈਕਟਰ ਸਾਹਿਬ ਤੋਂ, ਲੋਕੀ ਕਿਉਂ ਦੇਖਣ ਜਾਣ ਤੁਹਾਡੀ ਮੂਵੀ?
सर हुण तक ट्रेलर नूं जिवें प्यार मिल रहा सारे कह रहे हैं कि वक्री जी फिल्म लग रही है और टॉपिक बड़ा डिफरेंट जहा लग रहा तरसेम भाई तो बाबा भाजी पहली बार इकट्ठे आ रहे हैं और जिवें तुसीं कहा कि इन्हां दा फर्स्ट टाइम एक सीरियस इमेज वाला बंदा इन्नी वधिया कॉमेडी कर रहा तो काफ़ी कुछ है ये प्लस एक मैसेज है जिहड़ा मैं हुण रिवील नहीं कर सकता जिहड़ी स्टार्टिंग जिहड़ी तुसीं गल कीती सीगी बहुत सोहणा मैसेज है कि सिर्फ हसोंगे नहीं कुछ सीखे भी जाओगे और इमोशनल भी होंगे फिल्म चलो एक एक लाइन तो मैं सुन के जानी है थोड़े को क्योंकि साड़ी ऑडियंस थोड़ू बहुत प्यार करती है बहुत सत्कार करती है और सुनना जरूर चाहती है एक लाइन पहले बाबा साहब तो फिर एक लाइन मैं तरसेम भाई गाने की कोई कोई भी लाइन चलो मैं शरीके लाइन आ खाओ पियो ऐश करो कम करो आवदा इधर की झाकदे हो फन करो आवदा ओ खाने मियां पीने मियां ऐश मियां करदे थोड़े वांगू किसे नाल जलसी नहीं करदे ओ सिर ते ना चढ़ चुट की ना तार दूं ओए तत्ता जाना हो दब के ना ठार दूं बंद कर तेरी ची पीओ शरीका बंद कर तेरी ची पी ओ दसूंगा शरीका हुंदा की ओ शरीका दसूंगा शरीका हुंदा की बहुत ही वधिया मतलब मूवी का तुहानू क्रक्स दे दिता है कि इस मूवी दे विच है की है ये तो वधिया होर रिवीलिंग की हो सकती है दो अजिहे कलाकार जिन्होंने हमेशा पंजाबी मां बोली दी पंजाबी सभ्याचार की गल की है उत्तों घट्टो घट असीं ये गरंटी जरूर लै सकते हैं कि मूवी तुसीं अपने परिवार नाल बैठ के देख सकते हो क्योंकि ये दो कलाकार अजिहे ने जिहड़ी लिखत दे विच गरंटी देंदे ने कि कोई ऐसा गाना कोई ऐसी मूवी अजिही नहीं होएगी जिहड़ी तुसीं परिवार तो बिना जाके देख सकते हो बहुत बहुत धन्यवाद भाई जी सारा दा बहुत बहुत धन्यवाद ऑल द वेरी बेस्ट मैं जरूर जावांगा जी मूवी देखण फिर रज के तुहाडी प्रमोशन भी करांगे थैंक यू भाई थैंक्स लॉट थैंक यू सर सो ये सन खास कलाकार साडे नाल मौजूद नवी आने वाली मूवी दे लई और तुसीं जरूर देखण जायो क्योंकि मैं अक्सर कहता हूं कि ये मिणा ना मारिया करो कि आ पंजाबी फिल्मा चंगिया बनदियां नहीं ये नहीं बनदियां जो कोई पंजाबी मूवी चंगी बनती है जिन्ना तुसी उन्हों रिस्पोंड करोगे जिन्ना तुसी देखने जाओगे हल्लाशेरी मिलती है दोबारा दुगनिया मूविया वधिया बन के निकलदियां ने जे चंगी मूवी नू देखोगे नहीं तो अगली वारी कोई बंदा हिया नहीं करता कि दोबारा इदां दी कोई मूवी लेके आंदी जाए बहुत बहुत धन्यवाद सारयां दा देश दुनिया दे बाकी खबरों लई बने रहो पीटीसी न्यूज़ दे नाल धन्यवाद